ਸੀ ਮੈਂ ਉਦੋਂ ਦਾ ਨਬੀ ਆ ਜਦੋਂ ਕੁਝ ਵੀ ਨਹੀਂ ਸੀ ਮੈਂ ਉਦੋਂ ਦਾ ਨਬੀ ਆ ਤੋ ਦੋਸਤੋ ਤਾਰੀਖ ਨਹੀਂ ਦੱਸੀ ਦਿਨ ਨਹੀਂ ਦੱਸਿਆ ਕਿ ਮੈਂ ਕਦੋਂ ਦਾ ਨਬੀ ਆ ਫੈਸਲਾ ਹੋ ਗਿਆ ਕਦੋਂ ਦਾ ਨਬੀ ਹੈ ਮੇਰਾ ਨਬੀ ਕਬ ਸੇ ਨਬੀ ਹੈ ਤਾਰੀਖ ਨਹੀਂ ਦਿਨ ਨਹੀਂ ਕੋਈ ਸਨ ਨਹੀਂ ਕਬ ਸੇ ਨਬੀ ਹੈ ਜਬ ਸੇ ਰੱਬ ਦਰੂਦ ਭੇਜ ਰਿਹਾ ਹੈ ਜਬ ਸੇ ਰੱਬ ਦਰੂਦ ਭੇਜ ਰਿਹਾ ਹੈ ਤੋ ਜੇ ਸਾਰੀ ਕਾਇਨਾਤ ਇਸ਼ਕੇ ਮੁਸਤਫਾ ਕੀ ਵਜ੍ਹਾ ਸੇ ਵਜੂਦ ਮੇ ਆਈ ਹੈ ਇਸ਼ਕੇ ਮੁਸਤਫਾ ਕੀ ਵਜ੍ਹਾ ਸੇ ਵਜੂਦ ਮੇ ਆਈ ਹੈ ਆਪਣੇ ਆਕਾ ਸੇ ਸੱਚਾ ਇਸ਼ਕ ਆਪਣੇ ਰਸੂਲ ਸੇ ਸੱਚੀ ਮੁਹੱਬਤ ਤਮਾਮ ਮੁਸਲਮਾਨੋ ਕੋ ਇਕੱਠਾ ਕਰਨੇ ਕਾ ਇੱਕ ਹੀ ਨੁਕਤਾ ਹੈ ਇੱਕ ਨੁਕਤੇ ਪੇ ਮੁਸਲਮਾਨ ਇਕੱਠੇ ਹੋ ਸਕਤੇ ਹੈ ਵੋ ਜਮਹੂਰੀਅਤ ਨਹੀਂ ਕੋਈ ਔਰ ਨਿਜ਼ਾਮ ਨਹੀਂ ਮੁਸਲਮਾਨ ਸਾਰੇ ਮੁਸਲਮਾਨ ਇੱਕ ਨੁਕਤੇ ਪੇ ਇਕੱਠੇ ਹੋ ਸਕਤੇ ਹੈ ਵੋ ਨੁਕਤਾ ਹੈ ਮੁਹੱਬਤ ਰਸੂਲ ਕਾ ਮੁਹੱਬਤ ਰਸੂਲ ਕਾ ਨੌਜਵਾਨੋ ਕੇ ਲੀਏ ਕਿਆ ਪੈਗਾਮ ਹੈ ਖਾਨਕਾਈ ਨਿਜ਼ਾਮ ਕਿਸ ਕਦਰ ਮੁਸਤਹਕਮ ਹੋ ਰਹਾ ਹੈ ਨੌਜਵਾਨ ਕਿਸ ਜਾਨਬ ਜਾਏ ਹਮਾਰਾ ਜੋ ਟੂਟਾ ਹੁਆ ਤਾਲੁਕ ਹੈ ਸਰਕਾਰੇ ਦੋ ਆਲਮ ਨਬੀ ਕਰੀਮ ਸੱਲ ਸੇ ਗੁੰਬਦ ਖਜ਼ਰਾ ਸੇ ਵੋ ਕੈਸੇ ਬਹਾਲ ਕੀਆ ਜਾਏ ਬਿਲਕੁਲ ਨਹੀਂ ਟੂਟਾ ਮੁਸਲਮਾਨ ਕਾ ਤਾਲੁਕ ਕਭੀ ਨਹੀਂ ਟੂਟ ਸਕਦਾ ਮੁਹੱਬਤ ਕਮਜ਼ੋਰ ਹੋ ਸਕਦੀ ਹੈ ਲੇਕਿਨ ਟੂਟ ਨਹੀਂ ਸਕਦੀ ਔਰ ਮੈਂ ਅਰਜ਼ ਕਰਤਾ ਹੂੰ ਕਿ ਮੁਸਲਮਾਨ ਕੋ ਕਸਬੇ ਸੇ ਨਿਕਾਲਾ ਜਾ ਸਕਤਾ ਹੈ ਮੁਸਲਮਾਨ ਕੋ ਗਾਂਵ ਸੇ ਨਿਕਾਲਾ ਜਾ ਸਕਤਾ ਹੈ ਮੁਸਲਮਾਨ ਕੋ ਸ਼ਹਿਰ ਸੇ ਨਿਕਾਲਾ ਜਾ ਸਕਤਾ ਹੈ ਲੇਕਿਨ ਮੁਸਲਮਾਨ ਕੇ ਦਿਲ ਸੇ ਇਸ਼ਕੇ ਰਸੂਲ ਕੋ ਨਹੀਂ ਨਿਕਾਲਾ ਜਾ ਸਕਤਾ ਮੁਸਲਮਾਨ ਇਬਾਦਤ ਮੇ ਕਮਜ਼ੋਰ ਹੋ ਸਕਤਾ ਹੈ ਕਮਜ਼ੋਰ ਹੈ ਹਮ ਕਮਜ਼ੋਰ ਹੈ ਇਬਾਦਤ ਮੇ ਮੁਸਲਮਾਨ ਇਬਾਦਤ ਮੇ ਕਮਜ਼ੋਰ ਹੋ ਸਕਤਾ ਹੈ ਲੇਕਿਨ ਇਸ਼ਕੇ ਰਸੂਲ ਮੇ ਮੁਹੱਬਤ ਰਸੂਲ ਮੇ ਕਭੀ ਕਮਜ਼ੋਰ ਨਹੀਂ ਹੋ ਸਕਤਾ ਕਭੀ ਕਮਜ਼ੋਰ ਨਹੀਂ ਸ਼ਾਇਦ ਯੇ ਹੋ ਸਕਤਾ ਹੈ ਕਿ ਕੋਈ ਬੜਾ ਮੁਤਕੀ ਬੜਾ ਪਰਹੇਜ਼ਗਾਰ ਇੱਜ਼ਤ ਰਸੂਲ ਕਾ ਮਸਲਾ ਇੱਜ਼ਤ ਰਸੂਲ ਕਾ ਮਸਲਾ ਆ ਜਾਏ ਨਾਮੇ ਰਸੂਲ ਕਾ ਮਸਲਾ ਆ ਜਾਏ ਅਜ਼ਮਤ ਰਸੂਲ ਕਾ ਮਸਲਾ ਆ ਜਾਏ ਤੋ ਸ਼ਾਇਦ ਕੋਈ ਬੜੇ ਸੇ ਬੜਾ ਸ਼ੇਖੁਲ ਕੁਰਾਨ ਬੜਾ ਸੇ ਬੜਾ ਸ਼ੇਖੁਲ ਅਜ਼ੀਜ਼ ਪੀਛੇ ਹਟ ਜਾਏ ਔਰ ਇਹ ਗੁਨਾਹਗਾਰ ਆਦਮੀ ਸਰ ਕਟਾਣੇ ਕੇ ਲਈ ਅੱਗੇ ਆ ਜਾਏ ਇਸ ਲਈ ਮੁਸਲਮਾਨੋ ਕੇ ਦਿਲ ਸੇ ਯੇ ਇਸ਼ਕ ਰਸੂਲ ਨਹੀਂ ਨਿਕਾਲਾ ਜਾ ਸਕਤਾ ਯੇ ਮੁਹੱਬਤ ਕਮਜ਼ੋਰ ਹੋ ਸਕਤੀ ਹੈ ਖਤਮ ਨਹੀਂ ਹੋ ਸਕਤੀ ਪੈਗਾਮ ਕਿਆ ਦੇਣਾ ਚਾਹੇਂਗੇ ਆਜ ਕੇ ਇਸ ਸ਼ਬੇ ਵਿਜਦਾਨ ਕੇ ਹਵਾਲੇ ਸੇ ਪੈਗਾਮ ਇਹ ਦੂੰਗਾ ਕਿ ਆਪਣੇ ਰਸੂਲ ਸੇ ਆਪਣੇ ਆਕਾ ਸੇ ਹਮਾਰਾ ਜੋ ਸਰਮਾਇਆ ਵੀ ਹੈ ਮੁਹੱਬਤ ਰਸੂਲ ਹੈ ਇਸ਼ਕ ਰਸੂਲ ਹੈ ਪਿਆਰੇ ਨਬੀ ਸੀ ਮੁਹੱਬਤ ਹੈ ਹਮਾਰਾ ਸਾਰਾ ਸਰਮਾਇਆ ਜੋ ਕੁਛ ਵੀ ਹੈ ਮੈਂ ਹਕੀਕਤ ਬਤਾ ਰਹਾ ਹੂੰ ਹਮਾਰੇ ਪਾਸ ਜੋ ਕੁਛ ਵੀ ਹੈ ਯੇ ਜੋ ਕੁਛ ਵੀ ਹੈ ਇਹ ਸਦਕਾ ਪਿਆਰੇ ਮੁਸਤਫਾ ਕਾ ਹੈ ਇਹ ਪੂਰੇ ਮੈਂ ਅਰਜ਼ ਕਰਤਾ ਹੂੰ ਕਿ ਇਹ ਵਜੂਦ ਵਜੂਦ ਏ ਕਾਇਨਾਤ ਅੱਲਾਹ ਤਾਲਾ ਕੇ ਵਜੂਦ ਕੀ ਦਲੀਲ ਹੈ ਵਜੂਦ ਏ ਕਾਇਨਾਤ ਅੱਲਾਹ ਤਾਲਾ ਕੇ ਵਜੂਦ ਕੀ ਦਲੀਲ ਹੈ ਔਰ ਬਕਾਏ ਕਾਇਨਾਤ ਆਯਾਤ ਮੁਸਤਫਾ ਕੀ ਦਲੀਲ ਹੈ ਨਾਜ਼ਰੀਨ ਮੇਰੇ ਸਾਥ ਹਮਾਰੇ ਨਿਊਜ਼ ਕਾਸਟਰ ਔਰ ਬਹੁਤ ਹੀ ਖੂਬਸੂਰਤ ਅੰਦਾਜ਼ ਸੇ ਰੱਖਣ ਵਾਲੀ ਸ਼ਖਸੀਅਤ ਉਮਰ ਚਾਲਵੀ ਸਾਹਿਬ ਤਸ਼ਰੀਫ ਫਰਮਾ ਹੈ ਕਿ ਅਭੀ ਸਾਹਿਬਜ਼ਾਦਾ ਸਾਹਿਬ ਸੇ ਬਾਤ ਕਰੇਂਗੇ ਗੁਫਤਗੂ ਕਰੇਂਗੇ ਕਿ ਖਾਨਕਾਈ ਨਿਜ਼ਾਮ ਸੇ ਕਿਹੜਾ ਹਮਾਰਾ ਤਾਲੁਕ ਜੁੜ ਜਾਏ ਔਰ ਹਮ ਇਨ ਅਲਾਵਾ ਅੱਲਾਹ ਵਾਲੋਂ ਕੀ ਸੋਬਤ ਮੇ ਬੈਠ ਕਰ ਕਿਸ ਤਰ੍ਹਾਂ ਮੁਹੱਬਤ ਕਾ ਪੈਗਾਮ ਲੈ ਸਕੇ ਕਿਸ ਤਰ੍ਹਾਂ ਅਮਨ ਕਾ ਪੈਗਾਮ ਲੈ ਸਕੇ ਹਜ਼ੂਰ ਮੇਰਾ ਆਪ ਸੇ ਸਵਾਲ ਇਹ ਹੈ ਕਿ ਅਗਰ ਹਮ ਨੌਜਵਾਨੋਂ ਕੋ ਦੇਖੇਂ ਤੋ ਹਮ ਦੇਖ ਰਹੇ ਹੈ ਕਿ ਮੁਆਸ਼ਰੇ ਮੇ ਬਹੁਤ ਬੇਰਾਰਵੀ ਫੈਲ ਚੁੱਕੀ ਔਰ ਨੌਜਵਾਨ ਬਿਲਖਸੂਸ ਬਹੁਤ ਜ਼ਿਆਦਾ ਤਜ਼ਬਜ਼ੁਬ ਕਾ ਸ਼ਿਕਾਰ ਹੋ ਚੁੱਕੇ ਹੈ ਕੋਈ ਉਨਕੋ ਰਹਿਨੁਮਾਈ ਨਹੀਂ ਮਿਲ ਰਹੀ ਬੇਸ਼ੱਕ ਇਸ ਮੇ ਕੋਈ ਸ਼ੱਕ ਨਹੀਂ ਕਿ ਜੋ ਹਮਾਰਾ ਹਮਾਰੀ ਖਾਨਕਾਹੇ ਹੈ ਵੋ ਜਹਾਂ ਪਰ ਨੌਜਵਾਨੋਂ ਕੀ ਰਹਿਨੁਮਾਈ ਕਰ ਰਹੀ ਹੈ ਵਹੀਂ ਮਜ਼ਹਬ ਕੀ ਇਸਲਾਮ ਕੀ ਤਰਵੀਜ ਮੇ ਵੀ ਬਹੁਤ ਅਹਿਮ ਕਿਰਦਾਰ ਅਦਾ ਕਰੀ ਹੈ ਤੋ ਵੋ ਜੋ ਗੁਮਰਾਹ ਕੁਛ ਨੌਜਵਾਨ ਹੈ ਉਨਕੇ ਲੀਏ ਆਪ ਕਿਆ ਕਹਿਣਾ ਚਾਹੇਂਗੇ ਪਹਿਲੇ ਨੰਬਰ ਪੇ ਮੈਂ ਇਹ ਅਰਜ਼ ਕਰਨਾ ਚਾਹਤਾ ਹੂੰ ਕਿ ਹਮੇ ਪਹਿਲੇ ਸਮਝਣਾ ਪੜੇਗਾ ਹਮਾਰਾ ਇਸਲਾਮ ਜੋ ਹੈ ਵੋ ਉਸਕੀ ਅਸਲ ਰੂਹ ਕਿਆ ਹੈ ਹਮੇ ਪਹਿਲੇ ਯੇ ਦੇਖਣਾ ਪੜੇਗਾ ਕਿਉਂਕਿ ਹਮ ਮੁਸਲਮਾਨੀਅਤ ਕੇ ਪੇ ਹੈ ਤੋ ਸਹੀ ਮੁਸਲਮਾਨ ਤੋ ਹੈ ਲੇਕਿਨ ਇਸਲਾਮ ਕੀ ਅਸਲ ਰੂਹ ਕੋ ਹਮ ਜਾਣ ਨਹੀਂ ਸਕੇ ਅਭੀ ਤੱਕ ਇਸਲਾਮ ਹੈ ਕਿਆ ਇਸਲਾਮ ਅਮਨ ਕਾ ਦੀਨ ਹੈ ਪਿਆਰ ਕਾ ਦੀਨ ਹੈ ਮੁਹੱਬਤ ਕਾ ਦੀਨ ਹੈ ਰਵਾਦਾਰੀ ਕਾ ਦੀਨ ਹੈ ਇਸਲਾਮ ਹਮਾਰਾ ਨਬੀ ਰਹਿਮਤ ਹੈ ਤੋ ਉਮਤੀ ਜ਼ਹਿਮਤ ਨਹੀਂ ਹੋ ਸਕਦਾ ਯੇ ਹਮੇ ਸਮਝਣਾ ਪੜੇਗਾ ਯੇ ਹਮੇ ਨਾ ਪੜੇਗਾ ਔਰ ਯਾਦ ਰੱਖੀਏ ਕਿ ਹਮਾਰਾ ਨਬੀ ਇਤਨੀ ਰਹਿਮਤ ਹੈ ਇਤਨੀ ਰਹਿਮਤ ਹੈ ਕਿ ਦੁਸ਼ਮਨ ਵੀ ਆ ਜਾਏ ਤੋ ਚਾਦਰ ਵੀ ਬਿਛਾ ਦੇਤੇ ਹੈ ਤੋ ਜਬ ਤੱਕ ਹਮਾਰੇ ਅੰਦਰ ਬਰਦਾਸ਼ਤ ਨਹੀਂ ਹੋਗੀ ਇਸਲਾਮ ਬਰਦਾਸ਼ਤ ਕਾ ਦਰਸ ਦੇਤਾ ਹੈ ਹਮਾਰੇ ਅੰਦਰ ਬਰਦਾਸ਼ਤ ਨਹੀਂ ਹੈ ਹਮਾਰੇ ਅੰਦਰ ਰਵਾਦਾਰੀ ਨਹੀਂ ਹੈ ਹਮਾਰੇ ਅੰਦਰ ਵੋ ਹੌਸਲਾ ਨਹੀਂ ਹੈ ਬਿਲਾਲ ਰਜ਼ੀ ਅੱਲਾਹੁ ਤਾਲਾ ਨੂੰ ਕਿਆ ਜ਼ੁਲਮ ਨਹੀਂ ਹੋਇਆ ਕਿਆ ਤਸ਼ੱਦਦ ਨਹੀਂ ਹੋਇਆ ਕਿ ਰਾਹ ਸੇ ਹਟ ਜਾਏ ਲੇਕਿਨ ਜ਼ੁਲਮ ਸਹਿ ਲਿਆ ਤਸ਼ੱਦਦ ਸਹਿ ਲਿਆ ਹੱਕ ਕੀ ਰਾਹ ਨਹੀਂ ਛੋੜੀ ਆਪਣੇ ਯਾਰ ਕੋ ਨਹੀਂ ਛੋੜਾ ਆਪਣੇ ਮਹਬੂਬ ਕੋ ਨਹੀਂ ਛੋੜਾ ਇਸਲਾਮ ਤੋ ਅਮਨ ਕਾ ਦੀਨ ਹੈ ਮੁਹੱਬਤ ਕਾ ਦੀਨ ਹੈ ਯੇ ਕੁਫਾਰ ਵਾਲੇ ਜਬ ਮੁਸਲਮਾਨ ਹੋਏ ਤੋ ਕਿਉਂ ਮੁਸਲਮਾਨ ਹੋਏ ਮੇਰੇ ਮੇਰੇ ਮੁਸਤਫਾ ਕਾ ਕਿਰਦਾਰ ਦੇ ਕੇ
ہمارے نبی کا گفتار دیکھے، کردار دیکھے. ہمارا نبی چلتا ہے تو چال دے کے مسلمان ہو رہے ہیں، ہمارا نبی بولتا ہے تو بول سن کے مسلمان ہو رہے ہیں، ہمارا نبی دیکھتا ہے تو اتنی ادا سے دیکھتا ہے کہ دیکھ کے وہ مسلمان ہو رہے ہیں. یہ ہم جب تک نہیں سیکھیں گے، ہمارے اندر اسلام نہیں جب تک آئے گا. ہم مسلمان ہیں، ہمارے ابھی تک اسلام نہیں آیا. اسلام کی جو راہ ہے وہ ہمیں سکھاتی ہے نیت، روحانیت کی راہ، ایک رستہ ہے. ہم اس رستے پہ چلیں گے، ہمیں سکون ملے گا، امن ملے. آج دیکھیں پورا معاشرہ، پورا یہ جو ہم جتنے نوجوان ہیں، یہ سب بے سکونی کا شکار. میوزک سنتے ہیں، موویز دیکھتے ہیں، ڈراماز دیکھتے ہیں، نیٹ یوز کرتے ہیں، لیکن بے سکونی ہے. موبائل ہر ایک کے پاس قیمتی سے قیمتی ہے، لیکن بے سکونی ہے. کیوں بے سکونی ہے؟ اس لیے کہ وہ سکون کی تلاش مل نہیں رہا کسی کو. وہ جس کندھے کی تلاش ہے وہ مل نہیں رہا کسی کو. وہ جس کندھے پہ سر رکھ کے اپنا دکھ بیان کر سکتا، وہ جس کندھے پہ سر رکھ کے اپنے اندرونی حالات بیان کیے جا سکتے. وہ ایک چاہیے، وہ ایک چاہیے، ہر ایک کو چاہیے وہ ایک خاص، کہ جس کے سامنے انسان بیٹھ کے رو سکے، جس کے سامنے بیٹھ کے اپنے اندرونی حالات، روحانیت کے حالات بیان کر سکے، اپنے دل کے حالات بیان کر سکے. کیونکہ کچھ باتیں روح سے ہوتی ہیں، روح کے ساتھ تعلق ہے، کچھ باتوں کا دل کے ساتھ تعلق ہوتا ہے. ظاہر ہر چیز نہیں ہوتی، ہاں کچھ چیزوں کا تعلق روح کے ساتھ ہوتا ہے. تو وہ جب تک ہماری روحانی تسکین نہیں ہوگی، یہ بے سکونی معاشرے میں رہے گی. اور وہ روحانی تسکین کہاں ملے گی؟ یہ درگاہوں پہ لوگ کیوں جاتے ہیں؟ یہ داتا صاحب کے پاس لوگ کیوں جاتے ہیں؟ خواجہ معین الدین چشتی اجمیری رحمۃ اللہ علیہ کے پاس لوگ کیوں جاتے ہیں؟ خواجہ نظام الدین اولیاء کے پاس لوگ کیوں جاتے ہیں؟ یہ درگاہوں پہ لوگ کیوں جاتے ہیں؟ اس لیے جاتے ہیں، میں نے ہندوؤں کو دیکھا جاتے ہوئے، اب ان کا اسلام کے ساتھ تعلق نہیں ہے. میں نے انگریزوں کو دیکھا جاتے ہوئے، ان کا اسلام کے ساتھ تعلق نہیں ہے. وہ کیوں جاتے ہیں؟ انگریز کہتے ہیں، جہاں انٹرویو سنے ہیں، انگریز کہتے ہیں، ہندو کہتے ہیں کہ یار ہم اس لیے ان درگاہوں پہ آتے ہیں، ہمیں روحانی سکون ملتا ہے، یہاں پہ آ ہمیں تسکین ملتی ہے. تو اگر ایک انگریز کو ایک ہندو کو درگاہ پہ آ کے سکون مل سکتا ہے، تو میرا نہیں خیال کہ ایک مسلمان ماننے والا، چاہنے والا، عشق والا، محبت والا، وہ درگاہ پہ جائے تو اسے روحانی سکون نہ ملے. یہ ہو نہیں سکتا. سبحان اللہ جی. بے شک جس طرح سے جسم کی جو ضرورت ہے وہ غذا ہے، روح کی غذا جو ہے وہ عبادت ہے، اور اس کی تسکین تبھی ہے کہ جب ہم خانقاہوں پر جاتے ہیں. مزید بھی پروگرام میں بہت کچھ شامل کریں گے، ہمارے ساتھ رہیے.